जी का खालसा वाहिगुरु जी की फतेह। परम सत्कार जो गुरु प्यारी साध संगत जी दिल्ली जाना पै गया सी, तो दिन जिस दिन दीप नूं पेश कीता सी उदन गए सीगे, उदन फिर रात नूं वापस आ गए सी सवेरे, ते उसे दिन शाम नूं फिर जाना पै गया क्योंकि शंभू मोर्चे वाले जिहड़े मुंडे सी नौजवान उह सारे उत्थे पहुंच गए। उन्होंने कहा कि अजे भी हुणे आओ तुसीं, ते फिर असीं उसे दिन शाम नूं फिर चले गए। हुण दिल्ली तों वापस आ रहे हैं, रस्ते च है, डेढ़ दो घंटे तक अपना डेढ़ घंटे तक अपना पहुंच जाएंगे घर। सो इस करके ना दो चार गल्लां करनियां सी, उत्थे मीटिंग होई सी जिहड़े शंभू मोर्चे वाले नौजवान सी शुरू तो जिहड़े दीप दे नाल रहे ने, वह दो चार गल्लां करनियां ने आपां, वह बहुत जरूरी ने। वह ये ने कि एक तो जिहड़ा हुण है लोकां नूं काफ़ी ज़्यादा सच्चाई का पता लग गया, जिहड़ी कोई विच विचाले वाली गल्लां सी वो खुल के बाहर आने लग गया, संगत सारी जाणू है। गल ये करनी सी, एक तो हथ एक नवी गल पता लगी सी बई अपना जिहड़ा नौजवानों ने काफ़ी ज़्यादा नौजवानों च रोस है जो दीप सिद्धू और लखे सिधाणे नाल हो रहा, उस बारे असी ये फैसला किया, मीटिंग हुई है शंभू मोर्चे वालियां दी जिथे दीप दा टेंट सी उत्थी असी सारे सीगे दो दिन तो लगातार दो रातां दो दिन तो। सो उहदे बारे आपां गलबात करनी है। वह गलबात यह है बई एक कमेटी जिहड़ी साडी सीगी उहदे तुहानूं नंबर भी लिखाउणे ने ते उहनां नाल तुसीं संपर्क भी कर सकदे हो। एक तां 5-6 वड्डियां रैलियां पूरे पंजाब च करनियां ने, पूरे पंजाब च रोस मार्च करने ने। नौजवानों नूं हथ बन के बेनती है कि तुसीं बड़ा सहयोग दिता जिहड़ा मोर्चा चल रहा है इस संबंध में। सो आपां इस मोर्चे नूं ढा नहीं लगण देनी, चढ़दी कला विच मोर्चे नूं लैके जाणा। जे मोर्चा अपना कोई हार हुंदी है तां अपने सारे पंजाब की हार है, बहुत बदकिस्मती होगी पंजाब की, यह नहीं आपां होण देना। असीं इत्थों आए हां हुण मोर्चे तों, सो नौजवानों की उत्थे गिणती काफ़ी घटी है, यह चिंता का विषय है। इस वास्ते नौजवान वीरां नूं बेनती है साडे शंभू मोर्चे वाली पूरी की पूरी टीम वालों कि तुसीं मोर्चे च हाजरी भी लवाओ, पंजाब च रोस मार्च भी करो, मेमोरेंडम भी दो। मोर्चे च हाजरी बहुत जरूरी है, मोर्चा पंजाब का मोर्चा है, अपने पूरे पंजाबियों का खास करके सिखां का, पूरी सिख कौम का, पूरी किसानी का यह मोर्चा हरियाणे वालियां दा। तुसीं देखो स्टेज तो किवें वर्तारा वरत रहा है, दो तीन दिन तो तुसीं देखो सोशल मीडिया से चल रहा, कई गल्लां खुल के सामने आ रही ने। गुरु ग्रंथ साहिब महाराज जी दे इस दी अगवाई कर रहे ने, सारा सच दुध का दुध पानी का पानी होगा, पर यह मोर्चे दे विच जिहड़ी हैगी है आपां डटके मोर्चे का समर्थन करना और आपां इहदे नाल डटके खड़े हैं। एक मेरी बेनती है कि आपां जिहड़ियां रैलियां करनियां ने, रोस मुजहरे करने ने, इहदे विच ना 5 मैंबरी एक कमेटी बनाई गई है, वह 5 मैंबरी कमेटी तुसीं संपर्क कर सकते हो उन्हां नाल, किसी भी किस्म की कोई गल करनी है शंभू मोर्चे वालियां दी। उहदे विच पहले नंबर ते दास दा नाम है, मेरा नाम है पलविंदर सिंह तलवाड़ा। फोन नंबर लिख लियो सारिया के, ये बहुत जरूरी ने, पलविंदर सिंह तलवाड़ा, फोन नंबर है 98-159-099-42। दूसरे नंबर ते ने सरदार सुखप्रीत सिंह उदोके, उन्हों का जिहड़ा सुखप्रीत सिंह उदोके उन्हों का नंबर है, कढ़ियो जी फोन चो, नहीं ये नहीं है, उन्हों का नंबर कढ़दे हां जी, है नंबर लिखना भुल गए। एक हैगा मुंडा मनजीत सिंह करतारपुर तों जिहड़ा शुरू तो ही दीप दे नाल रिहा, उहदा भी नंबर लिख लो, उहदा नंबर है 88-476-73-410। एक है नौजवान साडा हरनेक सिंह फौजी बलाचौर तों, उहदा नंबर है 98-766-73-450। सो एक अपना हैगा मुंडा मोहाली तों ने, इह मुंडे मेरे नाल बैठे ने सारे, लखविंदर सिंह है, फौजी ने तिने मुंडे रिटायर, और मैं तुहानूं दसदा कि काफ़ी रिटायर फौजियों की जिहड़ी यूनियन ने हो रहे सारियां अपने नाल लगियां होईयां ने। इहदा मुंडे का नाम है लखविंदर सिंह, यह मोहाली तो है, ये साबका फौजी ने, इहदा नंबर है 72-77-77-13-13। इहनां नाल तुसीं संपर्क कर सकते हो इन्हां रैलियां बारे, किसी भी प्रोग्राम बारे। एक डॉक्टर सुखप्रीत सिंह उदोके का नंबर मेरे को है नहीं जी, ते वो तुसीं तुहाडे कोल ज्यादा बंदियां कोल होऊगा, ते बाकी असीं तुहानूं बोल के दस भी देवांगे, फेसबुक ते पा दांगे जां, ते वो भी अपने नाल ने। सो इन्हां नाल तुसीं संपर्क कर सकदे हो जिहड़ियां आपां रैलियां रोस मुजहरे करने ने, ठीक है। एक हथ बन के बेनती है विदेशां विच वसदी, उरे वसदी संगत नूं
ਸਾਨੂੰ ਅੱਜ ਪਤਾ ਕੱਲ ਪਤਾ ਲੱਗਿਆ ਸੀ ਇੱਕ ਮੇਰੇ ਨਾਂ ਤੇ ਪਰਵਿੰਦਰ ਸਿੰਘ ਦੇ ਨਾਂ ਤੇ ਕਿਸੇ ਨੇ 9500 ਕਨੀ ਕਿੰਨੇ ਵਾਲਾ ਪੇਜ ਬਣਾ ਲਿਆ। ਸੰਗਤ ਨੂੰ ਹੱਥ ਬੰਨ ਕੇ ਵਿਦੇਸ਼ਾਂ ਵਿੱਚ ਵਸਦੀ ਸੰਗਤ ਨੂੰ ਹੱਥ ਬੰਨ ਕੇ ਬੇਨਤੀ ਹੈ ਕਿ ਸਾਡੇ ਨਾਂ ਤੇ ਮੋਰਚੇ ਦੇ ਨਾਂ ਤੇ ਕਿਸੇ ਨੂੰ ਵੀ ਕੋਈ ਪੈਸਾ ਨਾ ਦਿਓ। ਇਹ ਸਾਡਾ ਸਾਂਝਾ ਫੈਸਲਾ ਹੈ ਸ਼ੰਭੂ ਮੋਰਚੇ ਵਾਲਿਆਂ ਦਾ ਸਾਰਿਆਂ ਦਾ ਔਰ ਦੀਪ ਵੀਰ ਦੇ ਪਰਿਵਾਰ ਦਾ। ਜੇ ਸਾਨੂੰ ਕਿਸੇ ਕਿਸਮ ਦੀ ਵੀ ਲੋੜ ਹੋਊਗੀ ਪੈਸਿਆਂ ਦੀ ਰੈਲੀਆਂ ਬਾਰੇ ਜਾਂ ਕਿਸੇ ਵੀ ਹੋਰ ਕੰਮ ਬਾਰੇ ਇਹ 5 ਵਿਅਕਤੀ ਅਸੀਂ ਤੁਹਾਨੂੰ ਇਕੱਠੇ ਹੋ ਕੇ ਜਾਂ 3 ਵਿਅਕਤੀ ਇਕੱਠੇ ਹੋ ਕੇ ਬੇਨਤੀ ਕਰਾਂਗੇ ਮਦਦ ਲਈ, ਫੇਰ ਤੁਸੀਂ ਕਰਿਓ। ਇਹਨਾਂ ਤੋਂ ਬਿਨਾਂ ਪੈਸੇ ਦੀ ਮੋਰਚੇ ਲਈ ਜੇ ਕੋਈ ਪੈਸੇ ਮੰਗੇ ਜਾਂ ਦੀਪ ਦੇ ਪਰਿਵਾਰ ਲਈ ਜਾਂ ਦੀਪ ਦੇ ਕੇਸਾਂ ਲਈ ਕੋਈ ਵੀ ਪੈਸੇ ਮੰਗਦਾ ਕਿਸੇ ਨੂੰ ਕੋਈ ਪੈਸਾ ਨਾ ਦਿਓ, ਕਿਉਂਕਿ ਫੇਰ ਗਲਤ ਹੋ ਜਾਂਦੀ ਹੈ ਗੱਲ। ਪੇਜ ਬਣਾ ਲਿਆ ਮੇਰੇ ਨਾਂ ਤੇ, ਬੜੇ ਦੁੱਖ ਦੀ ਗੱਲ ਹੈ ਯਾਰ। ਇਹ ਲੋਕ ਪੰਜਾਬ ਕਿੰਨਾ ਸੰਘਰਸ਼ ਕਰ ਰਿਹਾ, ਅਸੀਂ ਸਾਰੇ ਦਿਨ ਰਾਤ ਸੰਘਰਸ਼ ਕਰ ਰਹੇ ਹਾਂ, ਪੰਜਾਬ ਸਾਰਾ ਸੜਕਾਂ ਤੇ ਹੈ ਤੇ ਲੋਕ ਕੁਛ ਗਲਤ ਲੋਕ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਇੱਕ ਤੁਹਾਨੂੰ ਦੱਸਦੀ ਇਹ ਬੇਨਤੀ ਹੈ ਕਿ ਜਿੱਦਣ ਦਾ ਮੋਰਚਾ ਚੱਲਿਆ ਸ਼ੰਭੂ ਤੋਂ ਲੈ ਕੇ ਅੱਜ ਤੱਕ ਸਾਡੇ ਕਿਸੇ ਬੰਦੇ ਨੇ ਅਸੀਂ ਕਿਸੇ ਵਿਦੇਸ਼ੀ ਸਿੱਖ ਤੋਂ ਜਾਂ ਉਹਨੇ ਕਿਸੇ ਤੋਂ ਕੋਈ ਪੈਸਾ ਨਹੀਂ ਮੰਗਾਇਆ ਨਾ ਸੀ, ਹਾਲੇ ਤੱਕ ਸਾਨੂੰ ਲੋੜ ਪਈ ਹੈ ਐਵੇਂ ਕਹਿ ਦਈਏ। ਅਸੀਂ ਜਿੰਨੇ ਕੁ ਚੋਗੇ ਹੈਗੇ ਆਪਦੇ ਕੋਲੋਂ ਕਰ ਰਹੇ ਹਾਂ। ਜੇ ਲੋੜ ਪਈ ਤੁਹਾਨੂੰ ਵੀ ਦੱਸਣਾ, ਤੁਹਾਨੂੰ ਦੱਸਾਂਗੇ ਜ਼ਰੂਰ, ਪਰ ਸਾਡੇ ਨਾਂ ਤੇ ਕਿਸੇ ਨੂੰ ਵੀ ਕੋਈ ਪੈਸਾ ਨਾ ਦਿਓ। ਜੇ ਲੋੜ ਹੋਊ ਅਸੀਂ ਤੁਹਾਨੂੰ ਦੱਸਾਂਗੇ। ਤੇ ਇੱਕ ਤਾਂ ਇਹ ਗੱਲ ਸੀਗੀ ਕਿ ਆਪਣੇ ਜਿਹੜੇ ਪੇਜ ਬਣਾਏ ਨੇ ਜਾਲੀ ਉਹਨਾਂ ਦਾ ਖਿਆਲ ਰੱਖਿਓ। ਇੱਕ ਜ਼ਿਲ੍ਹਾ ਵਾਈਜ਼ ਰੈਲੀਆਂ ਕਰਨੀਆਂ ਨੇ ਸਾਰੇ ਜ਼ਿਲ੍ਹਿਆਂ 'ਚ, ਛੋਟੀਆਂ ਛੋਟੀਆਂ ਰੈਲੀਆਂ ਕਰਾਂਗੇ, ਵੱਡੀਆਂ ਰੈਲੀਆਂ ਕਰਾਂਗੇ, ਜਿੰਨੀ ਕੁ ਸੰਗਤ ਹੋਈ। ਸਾਰੇ ਵੀਰਾਂ ਨੂੰ, ਸਾਰੇ ਵਿਦੇਸ਼ੀਆਂ ਨੂੰ ਹੱਥ ਬੰਨ ਕੇ ਬੇਨਤੀ ਹੈ ਕਿ ਉਹਨਾਂ ਰੈਲੀਆਂ 'ਚ ਹਿੱਸਾ ਲਿਓ। ਰੋਸ ਮਾਰਚ ਵੀ ਕਰਾਂਗੇ, ਰੈਲੀਆਂ ਵੀ ਕਰਾਂਗੇ। ਆਪਾਂ ਵਿਦੇਸ਼ੀ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਸਾਰੇ ਸਕੇ ਸੰਬੰਧੀਆਂ ਨੂੰ ਕਹੋ ਕਿ ਇਹਨਾਂ ਰੈਲੀਆਂ ਵਿੱਚ, ਰੋਸ ਮਾਰਚਾਂ ਵਿੱਚ ਹਿੱਸਾ ਲੈਣ, ਠੀਕ ਹੈ ਜੀ। ਤੇ ਬਾਕੀ ਇਹ ਹੈ ਜਿਹੜਾ ਹੁਣ ਆਪਣਾ ਮੁੱਖ ਮਕਸਦ ਹੈ, ਮੁੱਖ ਮਕਸਦ ਫਿਲਹਾਲ ਇਹ ਹੈ ਕਿ ਜਿਹੜੇ ਸਾਡੇ ਵੀਰ ਭੈਣ ਭਰਾ ਬਜ਼ੁਰਗ ਜੇਲ੍ਹਾਂ ਵਿੱਚ ਨੇ ਉਹਨਾਂ ਨੂੰ ਆਪਾਂ ਰਿਹਾ ਕਰਾਉਣਾ, ਉਹਨਾਂ ਵਾਸਤੇ ਇਹ ਸਾਰਾ ਕੁਛ ਆਪਾਂ ਕਰ ਰਹੇ ਹਾਂ। ਜਿਵੇਂ ਦੇਖੋ ਲੱਖੇ ਨਾਲ ਜਾਤੀ ਹੋ ਰਹੀ ਹੈ, ਦੀਪ ਨਾਲ ਜਾਤੀ ਹੋ ਰਹੀ ਹੈ ਤੇ ਸਾਡੇ ਹੋਰ ਨੌਜਵਾਨਾਂ ਨਾਲ ਜਾਤੀ ਹੋ ਰਹੀ ਹੈ, ਇਹਦਾ ਸਾਰੀਆਂ ਚੀਜ਼ਾਂ ਦਾ ਆਪਾਂ ਵਿਰੋਧ ਕਰਨਾ। ਸੋ ਇਹ ਪੰਜਾਬ ਚ ਆਪਾਂ ਕਰ ਰਹੇ ਹਾਂ, ਮਾਰਚ ਵੀ ਕਰ ਰਹੇ ਹਾਂ। ਸਾਰੇ ਵਿਦੇਸ਼ੀ ਵੀਰਾਂ ਨੂੰ ਬੇਨਤੀ ਹੈ ਹੱਥ ਮੰਨ ਕੇ ਕਿ ਤੁਸੀਂ ਆਪਣੇ ਸਕੇ ਸੰਬੰਧੀਆਂ ਦੀ ਜ਼ਰੂਰ ਡਿਊਟੀ ਲੈ ਲਓ ਕਿ ਸਾਡਾ ਉਹ ਸਹਿਯੋਗ ਕਰਨ। ਬਾਕੀ ਦੀਪ ਸਿੱਧੂ ਚੜ੍ਹਦੀ ਕਲਾ ਚ ਹੈ, ਕੋਈ ਘਬਰਾਉਣ ਦੀ ਲੋੜ ਨਹੀਂ। ਤੇ ਦੀਪ ਦਾ ਭਰਾ ਮਨਦੀਪ ਸਿੰਘ ਵੀ ਸਾਡੇ ਨਾਲ ਹੈ, ਅਸੀਂ ਉਹਦੇ ਸੰਪਰਕ 'ਚ ਹਾਂ, ਉਹਦਾ ਪਰਿਵਾਰ ਸਾਡਾ ਸਾਰਾ ਸਾਡੇ ਸੰਪਰਕ 'ਚ ਹੈ, ਸਾਡੇ ਨਾਲ ਤਾਲਮੇਲ ਕਰਕੇ ਅਸੀਂ ਕੰਮ ਕਰ ਰਹੇ ਹਾਂ। ਇਹ ਬੇਨਤੀ ਪਰਿਵਾਰ ਵੱਲੋਂ ਵੀ ਸੀਗੀ, ਦੀਪ ਵੀਰ ਦੇ ਪਰਿਵਾਰ ਵੱਲੋਂ ਸੀਗੀ ਵੀ ਕੋਈ ਵੀ ਪਰਿਵਾਰ ਦੇ ਨਾਂ ਤੇ, ਮੋਰਚੇ ਦੇ ਨਾਂ ਤੇ ਕਿਸੇ ਨੂੰ ਪੈਸਾ ਨਾ ਦਿਓ। ਜੇ ਕੋਈ ਇਸੇ ਪੈਸੇ ਦੀ ਲੋੜ ਹੋਈ ਜਾਂ ਕੋਈ ਸਾਨੂੰ ਚਾਹੀਦੇ ਹੋਏ ਤਾਂ ਅਸੀਂ ਆਹ ਜਿਹੜੇ ਬੰਦੇ ਆ ਤੁਹਾਨੂੰ ਆਪ ਕਹਾਂਗੇ। ਸਾਡੇ ਨਾਲ ਸੰਪਰਕ ਕਰਿਓ ਜੇ ਕੋਈ ਮੰਗੂਗਾ ਪੈਸੇ। ਸੇ ਬਾਕੀ ਕੁੱਲ ਕੁਛ ਗੱਲਾਂ ਸੀਗੀਆਂ ਮੋਰਚੇ ਬਾਰੇ। ਮੋਰਚੇ ਬਾਰੇ ਇਹ ਹੈ ਵੀ ਮੋਰਚੇ 'ਚ ਯਾਰ ਉੱਥੋਂ ਹੀ ਆਏ ਹਾਂ ਅਸੀਂ, ਇੱਕ ਬੜਾ ਮਨ ਨੂੰ ਦੁੱਖ ਲੱਗਿਆ ਕਿ ਮੋਰਚੇ 'ਚ ਨੌਜਵਾਨਾਂ ਦੀ ਜਿਹੜੀ ਸ਼ਮੂਲੀਅਤ ਆ ਬਹੁਤ ਜ਼ਿਆਦਾ ਘੱਟ ਗਈ। ਬਜ਼ੁਰਗ ਉੱਥੇ ਬੈਠੇ ਨੇ ਤੇ ਮੋਰਚੇ 'ਚ ਨੌਜਵਾਨ ਹੀ ਮੋਰਚੇ ਨੂੰ ਪੰਜਾਬ ਤੋਂ ਦਿੱਲੀ ਲੈ ਕੇ ਗਏ ਸੀ। ਪੰਜਾਬ ਦੇ ਸਾਰੇ ਨੌਜਵਾਨਾਂ ਦੇ ਲੱਖੇ ਵੱਲੋਂ, ਸ਼ੰਭੂ ਮੋਰਚੇ ਵਾਲਾ ਵੱਲੋਂ, ਸਾਡੇ ਸਾਰਿਆਂ ਵੱਲੋਂ ਤੁਹਾਨੂੰ ਹੱਥ ਮੰਨ ਕੇ ਬੇਨਤੀ ਹੈ ਵੀ ਕਿ ਵਿਚਾਰਕ ਮਤਭੇਦ ਹੋ ਜਾਂਦੇ ਹੁੰਦੇ ਨੇ, ਪਰ ਇਹ ਮੋਰਚਾ ਪੰਜਾਬ ਦੀ ਅਣਖ ਔਰ ਇੱਜ਼ਤ ਦਾ ਮੋਰਚਾ ਹੈ। ਇਹ ਪੰਜਾਬ ਦੀ, ਹਰਿਆਣੇ ਦੀ, ਪੂਰੀ ਸਿੱਖ ਕੌਮ ਦੀ ਪੱਗ ਦੀ ਲੜਾਈ ਹੈ। ਮੋਰਚੇ ਤੋਂ ਆਪਾਂ ਦੂਰ ਨਹੀਂ ਜਾਣਾ, ਜਿਹੜੇ ਵਿਚਾਰਕ ਮਤਭੇਦ ਨੇ ਇਹ ਆਪਾਂ ਦੂਰ ਕਰ ਲਾਂਗੇ, ਠੀਕ ਹੈ ਜੀ। ਤੇ ਬਾਕੀ ਸੱਚ ਤੇ ਤਾਂ ਆਪਾਂ ਖੜਨਾ ਹੀ ਖੜਨਾ, ਪਹਿਲਾਂ ਦੀਪ ਖੜਦਾ ਸੀ, ਲੱਖਾ ਖੜਦਾ ਸੀ, ਹੁਣ ਅਸੀਂ ਵੀ ਖੜਦੇ ਹਾਂ। ਜਿਹੜੀ ਸੱਚੀ ਗੱਲ ਆ ਉਹ ਕਹਿਣੇ ਹੀ ਕਹਿਣੇ ਆ, ਚਾਹੇ ਜਥੇਬੰਦੀਆਂ ਨੂੰ ਮਾੜੀ ਲੱਗੇ, ਸਾਨੂੰ ਕੋਈ ਇਸ ਗੱਲ ਦੀ ਪਰਵਾਹ ਨਹੀਂ, ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ। ਸੋ ਨੌਜਵਾਨਾਂ ਨੂੰ ਬੇਨਤੀ ਹੈ ਕਿ ਮੋਰਚੇ ਤੋਂ ਦੂਰ ਨਹੀਂ ਆਪਾਂ ਜਾਣਾ, ਅਸੀਂ ਵੀ ਹੁਣ ਉੱਥੋਂ ਹੀ ਆਏ ਹਾਂ ਜਿੱਥੇ ਦੀਪ ਦਾ ਟੈਂਟ ਹੈ, ਉੱਥੇ ਆਪਣੇ 200-300-400 ਵੀ ਬੰਦਾ, 500 ਬੰਦਾ ਵੀ ਉੱਥੇ ਰਹਿ ਸਕਦਾ। ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਉੱਥੇ ਜ਼ਰੂਰ ਆਓ ਯਾਰ, ਠੀਕ ਹੈ। ਮੋਰਚੇ ਤੋਂ ਆਪਾਂ ਦੂਰ ਨਹੀਂ ਜਾਣਾ। ਪੰਜਾਬ ਚੋਂ ਨੰਬਰ ਵਾਈਜ਼ ਜਿਵੇਂ ਆਪਾਂ ਪਹਿਲਾਂ ਜਾਂਦੇ ਸੀ, ਟਰੈਕਟਰ ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ, ਆਪਾਂ ਉਸ ਤਰ੍ਹਾਂ ਚੱਲੀਏ, ਮੋਰਚੇ ਤੋਂ ਦੂਰ ਨਾ ਜਾਈਏ। ਮੋਰਚੇ ਨੂੰ ਆਪਾਂ ਚੜ੍ਹਦੀ ਕਲਾ 'ਚ ਲੈ ਕੇ ਜਾਣਾ, ਇਹ ਮੋਰਚਾ ਆਪਾਂ ਜਿੱਤਣਾ ਹਰ ਹਾਲਤ 'ਚ। ਆਪਾਂ ਦਿੱਲੀ ਤੋਂ ਕਦੇ ਪੰਜਾਬੀ ਹਾਰੇ ਨਹੀਂ, ਇਹ ਇਤਿਹਾਸ ਬਣਾਉਣਾ ਆਪਾਂ। ਜਬਰ ਕਰਨ, ਜ਼ੁਲਮ ਕਰਨ, ਉਹਦੇ ਖਿਲਾਫ਼ ਪੰਜਾਬੀਆਂ ਨੇ ਖੜਨਾ ਹੀ ਖੜਨਾ ਹੈ, ਆਪਣੇ ਇਤਿਹਾਸ 'ਚ ਲਿਖਿਆ ਗਿਆ। ਸੋ ਇੰਨੀਆਂ ਕਿ ਇਹ 2-4 ਗੱਲਾਂ ਸੀਗੀਆਂ ਕਰਨ ਵਾਲੀਆਂ ਸੰਗਤ ਦੇ ਨਾਲ। ਹਾਂ, ਇੱਕ ਕੋਟਕਪੂਰੇ ਤੋਂ
ਵੀਰ ਦੀਪ ਦੇ ਪਿੰਡ ਤੱਕ ਉਦੇਕਰਨ ਤੱਕ ਜਿਹੜਾ ਮੁਕਤਸਰ ਸਾਹਿਬ ਦੇ ਨਾਲ ਹੈ ਲੱਖੇ ਲੱਖੇ ਵੀਰ ਬਾਰੇ ਦੀਪ ਵੀਰ ਬਾਰੇ ਜਾਂ ਜਿਹੜੇ ਹੋਰ ਵੀ ਜਿਹਨਾਂ ਚ ਬੰਦ ਨੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਇੱਕ ਰੋਸ ਰੈਲੀ ਅਸੀਂ ਕਰ ਰਹੇ ਹਾਂ। ਅਸੀਂ ਵੀ ਕੱਲ ਨੂੰ ਚਲੇ ਜਾਵਾਂਗੇ ਸ਼ਾਮ ਨੂੰ ਕਿਉਂਕਿ 21 ਨੂੰ ਤਾਂ ਫਿਰ ਜਾ ਨਹੀਂ ਹੋਣਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਵੱਧ ਤੋਂ ਵੱਧ ਉੱਥੇ ਹਾਜ਼ਰੀ ਭਰੋ, ਆਪਣੇ ਵਹੀਕਲ ਲੈ ਕੇ ਉੱਥੇ ਆਓ। ਆਪਾਂ ਰੋਸ ਰੈਲੀ ਸਾਡੇ ਰੋਸ ਪੰਜਾਬ ਦੇ ਬਬਰ ਸ਼ੇਰ ਦੀਪ ਸਿੱਧੂ ਔਰ ਲੱਖਾਂ ਸਿਧਾਣਾ ਦੇ ਹੱਕ ਵਿੱਚ ਰੋਸ ਰੈਲੀ ਕਰੀਏ, ਜਾਂ ਜਿਹੜੇ ਸਾਡੇ ਹੋਰ ਨੌਜਵਾਨ ਜਿਹੜਾ ਚ ਬੰਦ ਨੇ ਉਹਨਾਂ ਦੀ ਰਿਹਾਈ ਦੀ ਆਪਾਂ ਆਵਾਜ਼ ਬੁਲੰਦ ਕਰੀਏ, ਅੱਜ ਆਪਣਾ ਫਰਜ਼ ਬਣਦਾ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਇਹੀ ਦੋ ਚਾਰ ਗੱਲਾਂ ਸੀਗੀਆਂ, ਉਹ ਵੀ ਇਸ ਕਰਕੇ, ਨਹੀਂ ਤਾਂ 22 ਤਰੀਕ ਨੂੰ ਲਾਈਵ ਹੋਣਾ ਸੀਗਾ ਜਿੱਦਣ ਦੀਪਵੀਰ ਦੀ ਪੇਸ਼ੀ ਹੋਣੀ ਸੀ। ਸੋ ਇਹ ਉੱਥੇ ਇੱਕ ਮੀਟਿੰਗ ਸੱਦੀ ਨੌਜਵਾਨਾਂ ਨੇ, ਸੋ ਮੈਨੂੰ ਵੀ ਉਹਦੇ ਚ ਬੁਲਾਇਆ, ਹਾਲੇ ਵੀ ਉਰੇ ਰਸਤੇ ਕਿਹਾ ਵੀ ਕਹੋ ਜੀ ਇਹ ਗੱਲ। ਸੋ ਇਹ ਗੱਲਾਂ ਸੀਗੀਆਂ, ਇੱਕ ਤਾਂ ਪੈਸੇ ਨਾ ਕਿਸੇ ਨੂੰ ਦਿਓ, ਇੱਕ ਸਾਡਾ ਸਹਿਯੋਗ ਕਰਿਓ, ਠੀਕ ਹੈ। ਰੈਲੀਆਂ ਚ ਆਪਣੇ ਸਕੇ ਸੰਬੰਧੀਆਂ ਨੂੰ, ਵਿਦੇਸ਼ੀ ਵੀਰਾਂ ਨੂੰ ਮੇਰੀ ਬੇਨਤੀ ਹੈ, ਪੰਜਾਬ ਚ ਵਸਦੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਓ, ਅੱਜ ਪੰਜਾਬ ਦੇ ਭਵਿੱਖ ਦਾ ਸਵਾਲ ਹੈ, ਅੱਜ ਆਪਣੀ ਹੋਂਦ ਦੀ ਲੜਾਈ ਆਪਾਂ ਲੜ ਰਹੇ ਹਾਂ। ਜੇ ਆਪਾਂ ਹੁਣ ਨਾ ਮੈਦਾਨ ਚ ਆਏ ਫਿਰ ਬਹੁਤ ਦੇਰ ਹੋ ਜੂਗੀ। ਇਸ ਕਰਕੇ ਸਾਰਿਆਂ ਨੂੰ ਮੁੱਤ ਬਣ ਕੇ ਬੇਨਤੀ ਹੈ ਕਿ ਇਹਨਾਂ ਰੋਸ ਮਜਹਿਰਿਆਂ ਚ, ਇਹਨਾਂ ਰੈਲੀਆਂ ਚ, ਖਾਸ ਕਰਕੇ ਮੇਰੀ ਵਿਦੇਸ਼ੀ ਵੀਰਾਂ ਨੂੰ ਬੇਨਤੀ ਹੈ, NRI ਵੀਰਾਂ ਨੂੰ, ਜਿਹੜੇ ਸਾਡੇ ਆਪਣੇ ਭੈਣ ਭਰਾ ਨੇ, ਸਾਡੇ ਆਪਣੇ ਬੱਚੇ ਨੇ, ਕਿ ਆਪਣੇ ਸਕੇ ਸੰਬੰਧੀਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਕਹੋ ਕਿ ਇਹਨਾਂ ਰੈਲੀਆਂ ਦੇ ਵਿੱਚ ਉਹ ਸ਼ਮੂਲੀਅਤ ਕਰਨ, ਹਿੱਸਾ ਲੈਣ। ਸੋ ਪੈਸਿਆਂ ਦੀ ਗੱਲ ਸੀ, ਇਹ ਪਰਿਵਾਰ ਨੇ, ਪਰ ਅਸੀਂ ਸਾਰਿਆਂ ਨੇ ਸਲਾਹ ਕਰੀ ਹੈ ਕਿ ਮੋਰਚੇ ਦੇ ਨਾਂ ਤੇ ਜਾਂ ਕਿਸੇ ਵੀ ਦੀਪ ਦੇ ਪਰਿਵਾਰ ਦੇ ਨਾਂ ਤੇ ਕਿਸੇ ਨੂੰ ਕੋਈ ਪੈਸਾ ਨਾ ਦਿਓ। ਜੇ ਕੋਈ ਮੰਗੂਗਾ ਸਾਡੇ ਨਾਲ ਸੰਪਰਕ ਕਰਿਓ। ਜੇ ਕਿਸੇ ਕੰਮ ਵਾਸਤੇ ਪੰਜਾਬ ਚ ਸਾਨੂੰ ਪੈਸਿਆਂ ਦੀ ਲੋੜ ਹੋਊਗੀ ਤਾਂ ਅਸੀਂ ਤੁਹਾਨੂੰ ਦੱਸਾਂਗੇ। ਇਹੀ ਗੱਲਾਂ ਸੀ, ਇਹਨਾਂ ਗੱਲਾਂ ਦਾ ਖਿਆਲ ਜ਼ਰੂਰ ਰੱਖਿਓ। ਬਾਕੀ ਮੋਹਾਲੀ ਤੋਂ ਇਹ ਸਾਡੇ ਫੌਜੀ ਵੀਰਾਂ ਦਾ ਕਾਫੀ ਜ਼ਿਆਦਾ ਸਾਡੇ ਨਾਲ ਇਹ ਜੁੜੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਰੇ ਮੇਰੀ ਲੋਕਲ ਮੋਹਾਲੀ ਦੀ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਜੇ ਕਿਸੇ ਵੀ ਕਿਸਮ ਦੀ ਗੱਲ ਹੈ ਇਹਨਾਂ ਨਾਲ ਤੁਸੀਂ ਸੰਪਰਕ ਜ਼ਰੂਰ ਕਰਿਓ। ਇੱਕ ਵਾਰ ਦੁਬਾਰਾ ਤੁਹਾਨੂੰ ਫਿਰ ਦੱਸ ਦਿੰਦੇ ਹਾਂ ਜੀ, ਰੈਲੀਆਂ ਸੰਬੰਧੀ, ਪ੍ਰੋਗਰਾਮਾਂ ਸੰਬੰਧੀ ਜੇ ਤੁਸੀਂ ਸੰਪਰਕ ਕਰਨਾ ਹੋਇਆ ਫੋਨ ਨੰਬਰ ਲਿਖ ਲਿਓ। ਉਦਮ ਕੁਮਾਰ ਸਾਹਿਬ ਦਾ ਨੰਬਰ ਅਸੀਂ ਤੁਹਾਨੂੰ ਬਾਅਦ ਚ ਦੇ ਦਾਂਗੇ, ਉਹਨਾਂ ਦਾ ਹੈ ਨੀ ਨੰਬਰ ਲਿਖਿਆ ਹੋਇਆ ਮੇਰੇ ਕੋਲ, ਅਚਾਨਕ ਕਦੇ ਰਹਿ ਗਿਆ ਉਹਨਾਂ ਦਾ ਲਿਖਣਾ। ਪਲਵਿੰਦਰ ਸਿੰਘ ਤਲਵਾੜਾ 98-159-0942, ਮਨਜੀਤ ਸਿੰਘ ਕਰਤਾਰਪੁਰ 88-476-73-410, ਹਰਨੇਕ ਸਿੰਘ ਬਲਾਚੌਰ ਫੌਜੀ 98-766-73-450, ਇੱਕ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਇੱਕ ਮੋਹਾਲੀ ਤੋਂ ਸਾਡਾ ਵੀਰ ਹੈ ਨੌਜਵਾਨ ਲਖਵਿੰਦਰ ਸਿੰਘ ਫੌਜੀ 72-77-77-13-13, ਇਹਨਾਂ ਬੰਦਿਆਂ ਨਾਲ ਸੰਪਰਕ ਕਰਿਓ। ਆਪਾਂ ਕਈ ਰੈਲੀਆਂ ਵੱਡੀਆਂ ਤੇ ਰੋਸ ਮੁਜ਼ਾਹਰੇ ਜਿਹੜੇ ਕਰਨੇ ਨੇ, ਇਹੀ ਦੋ ਚਾਰ ਗੱਲਾਂ ਸੀ। ਹੁਣੇ ਦਿੱਲੀ ਤੋਂ ਹਲੇ ਆ ਰਹੇ ਹਾਂ, ਰਸਤੇ ਚ ਹੈ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਮੋਰਚਾ ਚੜ੍ਹਦੀ ਕਲਾ ਚ ਰੱਖਣਾ। ਨੌਜਵਾਨਾਂ ਨੂੰ ਇੱਕ ਵਾਰ ਫਿਰ ਹੱਥ ਬੰਨ ਕੇ ਸਾਡੇ ਸਾਰਿਆਂ ਵੱਲੋਂ ਬੇਨਤੀ ਹੈ ਕਿ ਆਓ ਮੋਰਚੇ ਚ ਸ਼ਮੂਲੀਅਤ ਕਰੀਏ। ਪਹਿਲਾਂ ਵਾਂਗ ਡਟ ਕੇ, ਜਿਹਨੂੰ 26 ਤੋਂ ਪਹਿਲਾਂ ਨੌਜਵਾਨਾਂ ਨੇ ਉਤਸ਼ਾਹ ਦਿਖਾਇਆ ਸੀ, ਦੇਖੋ ਕਿਤੇ ਨਾ ਕਿਤੇ ਤਾਂ ਫਿਰ ਗਿਰਾਵਟ ਆਈ ਹੋ ਨਾ, ਗੜਬੜ ਤਾਂ ਹੋਈ ਹੋ ਨਾ ਆਪਣੇ ਫੈਸਲੇ ਲੈਣ ਚ, ਜਾਂ ਫਿਰ ਲੱਤਾਂ ਦਾ ਭਾਰ ਨਾ ਚੱਲਣ ਚ, ਤਾਂ ਨੌਜਵਾਨ ਪਿੱਛੇ ਹਟਿਆ। ਨੌਜਵਾਨਾਂ ਬਿਨਾਂ ਕੋਈ ਲੜਾਈ ਜਿੱਤ ਨਹੀਂ ਹੋਣੀ। ਸਾਰੇ ਨੌਜਵਾਨ ਨੂੰ ਹੱਥ ਫੜ ਕੇ ਬੇਨਤੀ ਹੈ ਕਿ ਆਓ ਮੋਰਚੇ ਚ ਗੱਡੀਏ, ਪੰਜਾਬ ਚ ਵੀ, ਦਿੱਲੀ ਵੀ, ਤਾਂ ਜੋ ਮੋਰਚਾ ਬਹੁਤ ਜ਼ਰੂਰੀ ਹੈ। ਇਹ ਦੋ ਚਾਰ ਗੱਲਾਂ ਕਰਨ ਲਈ ਤੁਹਾਡੇ ਨਾਲ ਲਾਈਵ ਹੋਏ ਸੀ। ਸਾਰੀ ਸੰਗਤ ਦਾ, ਦੇਸ਼ ਵਿਦੇਸ਼ ਵਿੱਚ, ਪੰਜਾਬ ਵਿੱਚ, ਹਰਿਆਣੇ ਵਿੱਚ, ਸਾਰੀ ਸਿੱਖ ਸੰਗਤ ਦਾ, ਸਾਰੀ ਸਿੱਖ ਕੌਮ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।